ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੇਵ ਗੰਧਾਰੀ ਮਹੱਲਾ ਪੰਜਵਾਂ ਪ੍ਰਭ ਜੀਉ ਪੇਖੋ ਦਰਸ ਤੁਮਾਰਾ ਪੇਖੋ ਦਰਸ ਤੁਮਾਰਾ ਸੁੰਦਰ ਧਿਆਨ ਧਾਰ ਦਿਨ ਰੈਣੀ ਅਰੈਣੀ ਜੀ ਪ੍ਰਾਣ ਤੇ ਪਿਆਰਾ ਰਹਾਉ ਪ੍ਰਾਣ ਨੰਨੇ ਬੁੱਲਿਆ ਕਰ ਤੇਥੋਂ ਨਾਣੇ ਨਿਕਲਦੇ ਸ਼ਾਸਤਰ ਵੇਦ ਪੁਰਾਣ ਅਵਲੋਕੇ ਸ਼ਾਸਤਰ ਵੇਦ ਪੁਰਾਣ ਅਵਲੋਕੇ ਸਿਮਰਿਤ ਤਤ ਵਿਚਾਰਾ ਦੀਨਾਨਾਥ ਪ੍ਰਾਣ ਪਤ ਪੂਰਨ ਭਵ ਜਲ ਉਦਰਨ ਹਾਰਾ ਉਦਰਨ ਹਾਰਾ ਉਦਰਨ ਹਾਰਾ ਆਦ ਜੁਗਾਦ ਭਗਤ ਜਨ ਸੇਵਕ ਆਦ ਜੁਗਾਦ ਜੁਗਾਦ ਪਦ ਥੋੜਾ ਜਾ ਕੱਸ ਕੇ ਬੋਲਣਾ ਹੈ ਆਦ ਜੁਗਾਦ ਭਗਤ ਜਨ ਸੇਵਕ ਇੱਥੇ ਵਿਸਰਾਮ ਹੈ ਤਾਕੀ ਵਿਖੇ ਅਧਾਰਾ ਤਾਕੀ ਪਾਠ ਇਕੱਠਾ ਹੀ ਕਰਨਾ ਹੈ ਕੱਸ ਕੇ ਉਚਾਰਨ ਕਰਨਾ ਹੈ ਤਾਕੀ ਇੱਥੇ ਯਮਕ ਲਾ ਦੇਣੀ ਹੈ ਵਿਖੇ ਆਧਾਰਾ ਤਿੰਨ ਜਨ ਕੀ ਧੂਰ ਬਾਚੈ ਨਿਤ ਨਾਨਕ ਪਰਮੇਸ਼ਰ ਦੇਵਨ ਹਾਰਾ ਦੇਵ ਗੰਧਾਰੀ ਮਹੱਲਾ ਪੰਜਵਾ ਤੇਰਾ ਜਨ ਰਾਮ ਰਸਾਇਣ ਮਾਤਾ ਪ੍ਰੇਮ ਰਸਾ ਨਿਧ ਜਾ ਕਉ ਉਪਜੀ ਛੋੜਨਾ ਕਥਹੁ ਜਾਤਾ ਰਹਾਉ ਬੈਠਤ ਹਰ ਹਰ ਸੋਵਤ ਹਰ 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 ਰਸ ਭੋਜਨ ਖਾਤਾ ਅੱਠ ਸੱਠ ਤੀਰਥ ਮੱਜਨ ਕੀਨੋ ਸਾਧੂ ਧੂਰੀ ਨਾਤਾ ਸਫਲ ਜਨਮ ਹਰ ਜਨ ਕਾ ਉਪਜਿਆ ਜਿਨ ਕੀਨੋ ਸੌਤ ਵਿਧਾਤਾ ਸਗਲ ਸਮੂਹ ਲੈ ਉਧਰੇ ਨਾਨਕ ਪੂਰਨ ਬ੍ਰਹਮ ਪਛਾਤਾ ਦੇਵ ਗੰਧਾਰੀ ਮਹੱਲਾ ਪੰਜਵਾ ਮਾਈ ਗੁਰ ਬਿਨ ਗਿਆਨ ਨ ਪਾਈਐ ਅਨੇਕ ਪ੍ਰਕਾਰ ਫਿਰਤ ਬਿਲ ਲਾਤੇ ਮਿਲਤ ਨਹੀਂ ਗੋਸਾਈਐ ਮਾਈ ਪਦ ਤੇ ਹੀ ਵਿਸਰਾਮ ਹੈ ਰਹਾਉ ਮੋਹ ਰੋਗ ਸੋਗ ਤਨ ਬਾਧਿਓ ਬਹੁ ਜੋਨੀ ਪਰਮਾਈਐ ਟਿਕਣ ਨਾ ਪਾਵੈ ਬਿਨ ਸਤ ਸੰਗਤ ਕਿਸ ਆਗੈ ਜਾਏ ਰੂ ਆਈਐ ਟਿਕਣ ਨਾ ਪਾਵੈ ਬਿਨ ਸਤ ਸੰਗਤ ਇੱਥੇ ਵਿਸਰਾਮ ਹੈ ਕਿਸ ਆਗੈ ਜਾਏ ਇੱਥੇ ਠਮਕ ਰੂ ਆਈਐ ਪਾਠ ਇਕੱਠਾ ਹੀ ਕਰਨਾ ਹੈ ਰੂ ਆਈਐ ਵੱਖਰਾ ਨਹੀਂ ਕਹਿਣਾ ਟਿਕਣ ਨਾ ਪਾਵੈ ਬਿਨ ਸਤ ਸੰਗਤ ਕਿਸ ਆਗੈ ਜਾਏ ਰੂ ਆਈਐ ਕਰੈ ਅਨੁਗ੍ਰਹ ਸਵਾਮੀ ਮੇਰਾ ਸਾਧ ਚਰਨ ਚਿਤ ਲਾਈਐ ਸੰਕਟ ਘੋਰ ਕਟੇ ਖਿਨ ਭੀਤਰ ਨਾਨਕ ਹਰ ਦਰਸ ਸਮਾਈਐ ਦੇਵ ਗੰਧਾਰੀ ਮਹੱਲਾ ਪੰਜਵਾ ਠਾਕੁਰ ਹੋਏ ਆਪ ਦਇਆਲ ਭਈ ਕਲਿਆਣ ਆਨੰਦ ਰੂਪ ਹੋਈ ਹੈ ਆਨੰਦ ਰੂਪ ਜਿਹੜਾ ਪਾਠ ਹੈ ਸੰਬੰਧਕ ਹੈ ਭਈ ਕਲਿਆਣ ਆਨੰਦ ਰੂਪ ਹੋਈ ਹੈ ਉਭਰੇ ਬਾਲ ਗੋਪਾਲ ਰਹਾਉ ਉਭਰੇ ਬਾਲ ਗੋਪਾਲ ਦੁਇ ਕਰ ਜੋੜ ਕਰੀ ਬੇਨੰਤੀ ਪਾਰ ਬ੍ਰਹਮ ਮਨ ਧਿਆਇਆ ਹਾਥ ਦੇ ਰਾਖੇ ਪਰਮੇਸ਼ਵਰ ਸਗਲਾ ਦੁਰਤ ਮਿਟਾਇਆ ਵਰ ਨਾਰੀ ਮੈਂ ਮੰਗਲ ਗਾਇਆ ਠਾਕੁਰ ਕਾ ਜੈਕਾਰ ਠਾਕੁਰ ਨੀ ਠਾਕੁਰ ਕਾ ਜੈਕਾਰ ਕਹੋ ਨਾਨਕ ਜਨ ਕਹੋ ਬਲ ਜਾਈਐ ਕਹੋ ਹੋੜਾ ਨੀ ਲਾਉਣਾ ਕਹੋ ਨਾਨਕ ਜਨ ਕਹੋ ਬਲ ਜਾਈਐ ਬੋਲੇ ਅੱਖਰ ਬੋਲਿਆ ਕਰ ਜੋ ਸਭਨਾ ਕਰੇ ਉਧਾਰ ਵਾ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।